ठीक है, मनो विचार की सेवा मिली है, पर जो सुनना है ना खासकर के शब्द का, सारा गुरु ग्रंथ साहिब कविता विच है, भाव रागां विच है, राग गाए जाते हैं, कीर्तन गायन है, कमाल की है गुरु नानक के कारण, कमाल की है संगत जी। जब कदे भी मन उदास हो तो नुकसान रुक कर रहे, जब कदे भी मन उदास हो फिर मन बड़ी बेबलता होंगे, क्योंकि ये जो अंतर साढ़े है ना, जोत जो जगमग कर रही है, जिस जोत राही असं संसार न जुड़े हुए हैं। श्री का एक बाणा है, विचोला है, घेरा शरीर है, सन परमात्मा जुड़न वाली जो जोत है खास तौर वाहगुरु की, कदे कदे बड़ी अलग जहा सुनती है, पर बड़ी उदास रही, गहरी उदास सी। खुशियां विच भी कई बार सी, उन्होंने खुशियों में गुआचते गुआचते इतने गहरे उतर जाते हैं कि खुशी बदल जाती है, मन बड़ा हैरान होता है। जिसकी मन में चाहना हो, जिसनों अं प्यार करिए, कोई जरूरी नहीं कि कोई, सब दे अपने अलग अलग तरीके हम चाहत दे, पर संगत जी जे कि गुरु बेअंत कृपा करे तो उन्होंने अपने शब्द का प्यार बख्शता है, शब्द का प्यार। जो असं गुरबाणी का पाठ करते हाँ संगत जी, मैं थोड़े चरणों में बेनती करा, हुण वी गुरमुख प्यारे प्रबंधक सज्जणा ने 2-3-4 सितंबर नू ये उद्यम आरंभिया है कि श्री अखंड पाठ साहिब जी गुरु ग्रंथ साहिब जी का प्रथम प्रकाश, जो गुरु अर्जुन देव जी द्वारा लिखारी भाई गुरदास जी जो सतगुरु के स्वरूप होने विच आए, सारा प्रकाश जिस दिन होया तो सतगुरु ने पता कि हुक्म बख्शिया सी, संतां के कार्य आप खलवाया, हर काम करावन आया राम, तर सुहावी ताल सुहावा विच अमृत जल छाया, राम अमृत जल छाया पूर्ण सहज कराया। असी कई बार भुल जाते हैं कि सारिया बाहर दियां गल्लां ने, पर संगत जी तुसीं शब्द एक तो एक प्यारा सरवण किया है, उन्होंने शब्दों में दर्शन की गल है, तो असीं दर्शनों नूं अखां नाल जोड़ लैंदे हाँ, तो अखां नूं देखण लई कोई वजूद चाहिए है, असी परोक्ष विच साडियां अखां नहीं वेख सकते हैं, ना साडियां अखां अंतरात्मा झांक सकदियां हन, सानूं वेखण लई कुछ सॉलिड चाहिए है जिसका असीं चिंतन करते हाँ चित्त के अंदर, उसनूं वेखण नूं अखां तरसदियां। पर कमाल की गल है जिस जिक्र गुरु ग्रंथ साहिब सतगुरु करते हैं, वह दर्शन की हैं, वह वेखना की है, जितने शब्द आप जी ने सरवण किए हैं सबको वास्ते तेरी बैठा, जड़ा मंगलवार लंघे है इसे हफ्ते का, इधर पादल दी संग्राम से गुरु अर्जन देव जी दे जो अवतरण बाणी के विचार आप जी ने सब ने मीडिया राय सरवण किए हो, पादोए परम पुनानिया दूजा लगा ही लख सिगार बनाया खर्ज नहीं के, ये बीबिया बच्ची इस गल नोट कर, बड़ी इतना अलंकार है गुरबाणी के अंदर, पर उस विच जो गोज भाव है वह अध्यात्मकवादी है, अध्यात्मकता वाल वो इंगित हों, इशारा करता है, इंडिकेट कितने हों अध्यात्मकवाद अंदर की गल है, पादोए परम बनाणिया दूजे लगा हे लख सिगार बनाया, सिगार कहने संसार के कर्म कांड, ये किसी काम नहीं आने, जो पति की प्राप्ति नहीं, उसकी नेड़ता नहीं, वसल नहीं हासिल, प्यार नहीं हासिल, कार्य ना ही के, जो असं कर्म कांड में फसिया, साडा प्यार नहीं बाणी के नाल, साडा प्यार नहीं गुरु के नाल, साडा प्यार नहीं सत की संगत के नाल, तो कार्य ना ही के। अज गुरमुख विरोधी परिवार इन्हों वालों प्रोग्राम है, मैं वीर निर्मल सिंह तो पूछा कि अरदास जो करनी है किस दिन किस रूप में बेनती करनी है, बच्ची
ਦਾ ਪਰਿਵਾਰ ਵੀ ਜਨਮ ਹੋਇਆ ਸੀ। ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਬੱਚੇ ਦਾ ਨਾਮ ਰੱਖਿਆ ਪਰਿਵਾਰ ਨੇ ਸੁਖਮਨੀ। ਪਰ ਦੋਮਟ ਦਾ ਨਾਮ ਸੁਣ ਕੇ ਬੜਾ ਪੁਲਕਿਤ ਹੋਇਆ। ਚਲੋ ਸ਼ੁਰੂਆਤ ਤਾਂ ਸਰੀਰ ਦੀ ਚੰਗੀ ਹੈ, ਸੁਖਮਨੀ ਸੁਖਮਤ ਪ੍ਰਣਾਮ ਅਸੀਂ ਰੋਜ਼ ਪੜ੍ਹਦੇ ਹਾਂ। ਬੜੀ ਗਹਿਰੀ ਬਾਣੀ ਹੈ, ਬੜੀ ਪਿਆਰੀ ਬਾਣੀ। ਹਾਂ, ਬੱਚੇ ਦਾ ਨਾਮ ਲੈਂਦੇ ਹਨ, ਜਦੋਂ ਵੀ ਪੁੱਛਿਆ ਗਿਆ ਤਾਂ ਅਰਥ ਕੀ ਹੈ ਤਾਂ ਸਾਡੇ ਚਿਹਨ ਵਿੱਚ ਜ਼ਿਹਨ ਵਿੱਚ ਫੌਰਨ ਸੁਖਮਨੀ ਸਾਹਿਬ ਦਾ ਵਿਚਾਰ ਆਵੇਗਾ ਬਈ ਇਹ ਗੁਰੂ ਨਾਨਕ ਪੰਜਵੇਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਮੈਂ ਜ਼ਿਕਰ ਕਰ ਰਿਹਾ ਸਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਤਨਾ ਪਿਆਰਾ ਅਲੰਕਾਰ ਬੰਨਿਆ ਹੈ, ਪਾਦੋਈ ਪਰਮ ਫਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀਂ ਕੇਤ। ਤੇ ਜੋ ਬਾਰਾਂ ਮਾਹ ਤੋਂ ਖਾਲੀ ਗੁਰੂ ਨਾਨਕ ਪਾਤਸ਼ਾਹ ਨੇ ਉਚਾਰੇ ਹਨ, ਕਰਤਾਰਪੁਰ ਲਾਗੀ ਜਿਹੜਾ ਗੁਰਦੁਆਰਾ ਇੰਡੀਆ ਦੀ ਬਾਰਡ ਤੇ ਖੜੋ ਕੇ ਸਾਨੂੰ ਨਜ਼ਰ ਆਉਂਦਾ ਹੈ, ਬੜੀ ਪਿਆਰੀ ਸੁੰਦਰ ਮਿਊਜ਼ਿਕ ਹੈ। ਉੱਥੇ ਖੜੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਲੱਗਦੇ ਜਿਹੜੇ ਖੇਤਾਂ ਵਿੱਚ ਕਿਰਸਾਨੀ ਕਰ ਰਹੇ ਹੋਣ। ਮਨਹਾਲੀ ਕਿਰਸਾਨੀ ਕਰਨੀ ਸਰਮ ਪਾਣੀ ਤਨ ਖੇਤ। ਮੈਂ ਉਸਨੂੰ ਨਿਖੇੜ ਕੇ ਪੜ੍ਹ ਰਿਹਾ ਹਾਂ। ਮਨਹਾਲੀ ਕਿਰਸਾਨੀ ਕਰਨੀ ਸ਼ਰਮ ਪਾਣੀ ਚਰਮ ਮਿਹਨਤ ਸ਼ਰਮ ਪਾਣੀ ਤਨ ਖੇਤ ਨਾਮ ਬੀਜ। ਸੱਜਣਾ ਇਸ ਖੇਤ ਵਿੱਚ ਤੂੰ ਵਾਹਿਗੁਰੂ ਵਾਹਿਗੁਰੂ ਬੀਜ ਨਾਮ ਬੀਜ ਸੰਤੋਖ ਸੁਹਾਗਾ। ਆਪ ਸੁਹਾਗਾ ਜਾਣਦੇ ਹੋ, ਜਦੋਂ ਕਿਸਾਨ ਬੀਜ ਬੀਜਦਾ, ਬੀਜ ਬੀਜਣ ਤੋਂ ਬਾਅਦ ਫਿਰ ਉੱਪਰ ਉਹਦੇ ਉੱਪਰ ਇੱਕ ਫੱਟਾ ਜਿਹਾ ਅੱਗੇ ਬੇਲ ਚੜ ਕੇ ਉਹਨੂੰ ਚਲਾਇਆ ਜਾਂਦਾ ਹੈ, ਫੱਟਾ ਵਜਨਦਾਰ ਹੁੰਦਾ, ਉਸਨੂੰ ਸੁਹਾਗਾ ਬੋਲਦੇ ਹਾਂ ਕਿ ਸਾਰੇ ਬੀਜ ਛਿਪ ਜਾਣ, ਕਿਤੇ ਐਸਾ ਨਾ ਹੋਵੇ ਪੰਛੀ ਹਿੱਲਾ ਜਾਣ, ਅਸੀਂ ਦੇਖਦੇ ਰਹਿਣਾ ਚਾਹੀਦਾ। ਨਾਮ ਬੀਜ ਬੀਜ ਜ਼ਰੂਰ ਨਾਮ ਨੂੰ, ਪਰ ਸੰਤੋਖ ਦਾ ਸਵਾਗਤ ਦੇ ਦਿਓ ਪ੍ਰਪਾਲ ਨਿਮਰਤਾ ਰੱਖੀ ਸੱਜਣਾ। ਕਿਤੇ ਇਹਨਾਂ ਕੀ ਮੈਂ ਇਤਨੇ ਪਾਠ ਕਰ ਲਏ, ਮੈਂ ਇਤਨੀਆਂ ਮਾਲਾ ਮੂਲ ਮੰਤਰ ਦੀਆਂ ਕੀਤੀਆਂ, ਮੈਂ ਇਤਨਾ ਇਤਨੇ ਦਿਨ ਗੁਰਦੁਆਰੇ ਪੈਦਲ ਗਿਆ, ਮੈਂ ਇਤਨੇ ਦਾਨ ਕੀਤੇ, ਇਹਦੀ ਗਿਣਤੀ ਨਾ ਕਰਿਓ। ਨਾਮ ਬੀਜ ਉੱਪਰ ਨਿਮਰਤਾ ਦਾ ਸੁਹਾਗਾ ਦੇ ਦੇਣਾ ਕਿ ਗੁਰੂ ਨਾਨਕ ਇਹ ਸਭ ਤੇਰੀ ਕਿਰਪਾ ਨਾਲ ਹੋਇਆ ਹੈ, ਲੰਗਰ ਕਰਾਇਆ ਤਾਂ ਤੂੰ ਕਰਾਇਆ, ਬੱਚਿਆਂ ਦੀ ਬਖਸ਼ਿਸ਼ ਤੇਰੀ ਹੋਈ, ਤੂੰ ਸਮਰਥ ਬਖਸ਼ਣੀ ਹੈ, ਇਹਨਾਂ ਦਾ ਮਾਰਗ ਦਰਸ਼ਨ ਕਰਨਾ ਹੈ ਤਾਂ ਜੋ ਤੇਰੇ ਚਰਨ ਨਾਲ ਜੁੜੇ ਰਹਿਣ। ਸੰਗਤ ਜੀ ਯਾਦ ਰੱਖਣਾ, ਜਿਹੜਾ ਬੱਚਾ ਗੁਰੂ ਨਾਲ ਜੁੜੇਗਾ, ਗੁਰਬਾਣੀ ਨਾਲ ਜੁੜੇਗਾ, ਉਹ ਮਾਤਾ ਪਿਤਾ ਨਾਲ ਜੁੜਿਆ ਰਹੇਗਾ। ਰੱਖ ਗਰੀਬੀ ਵੇਸ ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਬੜਾ ਵੈਰਾਗਮਈ ਬਾਰਾਂ ਮਾਹ ਹੈ ਆਪ ਜੀ ਦਾ ਤੁਖਾਰੀ ਮਹਿਲਾ ਪਹਿਲਾ। ਐਸਾ ਇਤਿਹਾਸਕਾਰ ਲਿਖਦੇ ਨੇ ਕਿ ਆਪਣੇ ਜੀਵਨ ਕਾਲ ਦੇ ਜੋ ਅੰਤਿਮ ਸਮਾਂ ਸੀ ਉਦੋਂ ਉਚਾਰਨ ਕੀਤੇ ਨੇ ਸਤਿਗੁਰੂ ਨੇ। ਪਰ ਸੰਗਤ ਜੀ ਮਹਾਂਪੁਰਸ਼ਾਂ ਦਾ ਅਵਤਾਰ ਦਾ ਗੁਰੂ ਜੋਤੀ ਦਾ ਨਾ ਕੋਈ ਪਹਿਲਾ ਸਮਾਂ ਹੈ ਅਤੇ ਨਾ ਅੰਤਿਮ ਹੈ, ਉਹ ਤਾਂ ਹਮੇਸ਼ਾ ਹੁਣ ਵਿੱਚ ਹੀ ਜਿਉਂਦੇ ਹਨ। ਉਹਨਾਂ ਅਸੀਂ ਨਹੀਂ ਕਹਿ ਸਕਦੇ ਕੋਈ ਭੂਤਪੂਰਵ ਹੈ ਜਾਂ ਕੋਈ ਪ੍ਰੋਕਸ਼ ਵਿੱਚ ਹੈ, ਆਉਣ ਵਾਲਾ ਹੈ ਨਾ ਆਵੇ ਜਾਏ ਨੇ ਸੰਗ। ਜਨਮ ਮਰਨ ਦੋਹੂੰ ਮੈਂ ਨਾਈ ਜਨ ਪਰ ਉਪਕਾਰੀ ਆਏ ਜੀ ਦਾਨ ਦੇ। ਫਿਰ ਕੀ ਕੀਤਾ ਉਹਨਾਂ ਨੇ, ਭਗਤੀ ਲਾਇਨ ਹਰਸ਼ਿਓ ਨੈਨ ਮੈਂ ਲਾਏ। ਗੁਰੂ ਨਾਨਕ ਪਾਤਸ਼ਾਹ ਨੇ ਬੜਾ ਪਿਆਰਾ ਉਚਾਰਨ ਕੀਤਾ, ਬਾਰਾਂ ਪਾ ਦੋ ਭਰਮ ਭੁੱਲੀ ਅਰਥ ਦੋਵਾਂ ਦੇ ਇੱਕ ਨੇ। ਮੈਂ ਇੱਕ ਉਸ ਦੀ ਪੜ੍ਹਾਂਗਾ ਬਾਰਾਂ ਮਾਂ ਦੀ, ਗੁਰੂ ਅਰਜਨ ਦੇਵ ਜੀ ਦੀ। ਪਾ ਦੋ ਭਰਮ ਭੁਲਾਣੀਆਂ ਦੂਜਾ ਲੱਗਾ ਹੇ, ਭਰਮ ਵਿੱਚ ਭੁੱਲ ਗਿਆ ਦੂਜੇ ਪਾਸੇ ਪਿਆਰ ਲੱਗਿਆ ਇਨਸਾਨ ਦਾ। ਲਿਵ ਛੁੜਕੀ ਭੱਲੇ ਬਾਬਾ ਗੁਰੂ ਅਮਰਦਾਸ ਜੀ ਅਨੰਦ ਸਾਹਿਬ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਤੇ ਮਾਇਆ ਅਮਰ ਵਰਤਾਇਆ, ਰਸਨਾ ਤਾਂ ਜਪਦੀ ਸੀ ਤੂੰ ਹੀ ਜਰਬ ਦੇ ਅੰਦਰ, ਜਿਉਂ ਹੀ ਸੰਸਾਰ ਵਿੱਚ ਤੂੰ ਆਇਆ ਸੱਜਣਾ, ਉਹਦਾ ਜੁੜ ਗਿਆ ਸੰਸਾਰ ਦੇ ਨਾਲ, ਪਰਿਵਾਰ ਦੇ ਨਾਲ, ਮਾਇਆ ਦੇ ਵਿਵਹਾਰ ਦੇ ਨਾਲ, ਕਰਮ ਕਾਂਡ ਵਿੱਚ ਪੈ ਗਿਆ, ਸੰਸਾਰ ਨਾਲ ਮੋਹ ਪਾ ਰਿਹਾ। ਪਾਦੋ ਭਰਮ ਭੁਲਾਣੀਆਂ ਦੂਜਿਆਂ ਲੱਗਾ ਹੇ ਤਾਂ ਲੱਖ ਸ਼ਿੰਗਾਰ ਬਣਾਇਆ। ਇੱਥੇ ਸ਼ਿੰਗਾਰ ਸਰੀਰ ਦੇ ਨਹੀਂ ਹਨ, ਪਰ ਉਹਨਾਂ ਨੇ ਇਹ ਅਲੰਕਾਰ ਵਰਤੇ ਹਨ। ਨਵ ਵਿਵਾਹਿਤਾ ਦਾ ਉਹਨਾਂ ਨੇ ਐਗਜ਼ਾਮਪਲ ਦਿੱਤਾ ਹੈ, ਅਗਰ ਲੱਖਾਂ ਸ਼ਿੰਗਾਰ ਕਰਨ ਵਾਲੇ ਸੁਹਾਣੀ ਕਾਰਜ ਨਹੀਂ ਕਿ ਜੇ ਪਤੀ ਦਾ ਵਤਸਲ ਪ੍ਰਾਪਤ ਨਹੀਂ, ਵਿਆਹ ਪ੍ਰਾਪਤ ਨਹੀਂ, ਸੁਨੇਹ ਪ੍ਰਾਪਤ ਨਹੀਂ, ਤਾਂ ਉਹ ਸ਼ਿੰਗਾਰ ਕਿਸੇ ਕੰਮ ਨਹੀਂ। ਗੁਰੂ ਨਾਨਕ ਪਾਤਸ਼ਾਹ ਤੋਂ ਪੁੱਛੀਏ ਸਤਿਗੁਰੂ ਆਪ ਜੀ ਦਾ ਕੀ ਹੁਕਮ ਹੈ। ਸਤਿਗੁਰੂ ਫਰਮਾਨ ਕਰਦੇ ਨੇ ਤੁਖਾਰੀ ਮਹਿਲਾ ਪਹਿਲਾ, ਤੁਖਾਰੀ ਰਾਗ ਵਿੱਚ ਬਾਰਾਂ ਮਾਂ। ਪਾ ਦੋ ਇਹ ਭਰਮ ਭੁੱਲੀ ਪਰ ਜੋਬਨ ਪਛਤਾਣੀ, ਪਾਦੋ ਦੇ ਮਹੀਨੇ ਦੁਆਰਾ ਉਪਦੇਸ਼ ਭਰਮ ਵਿੱਚ ਪੈ ਗਈ। ਭਰਮ ਕੀ ਹੈ ਸੰਸਾਰ ਵਿੱਚ ਸੰਗਤ ਜੀ? ਭਰਮ ਕੀ ਅਸੀਂ ਸਾਰੇ ਜਾਣਦੇ ਹਾਂ। ਹਾਂ, ਸਾਡੀ ਭਰਮ ਦੀ ਡੈਫੀਨੇਸ਼ਨ ਅਲੱਗ ਅਲੱਗ ਹੋਏਗੀ, ਵਿਚਾਰ ਅਲੱਗ ਅਲੱਗ ਹੋਣਗੇ। ਅਸੀਂ ਧਰਮ ਵਿੱਚ ਹੀ ਬੜੇ ਭਰਮ ਪਾਲੇ ਹੋਏ ਨੇ, ਅਜੇ ਧਰਮ ਵਿੱਚ ਭਰਮ ਦੀ ਲੋੜ ਨਹੀਂ।
ਤੁਹਾਨੂੰ ਜੀਵਨ ਹੈ, ਇਹ ਆਤਮਾ ਦੀ ਗੱਲ ਹੈ ਅੰਦਰ ਦੀ। ਇਹ ਅਸੀਂ ਜਦੋਂ ਅਸੀਂ ਧਰਮ ਦੀ ਵਿਚਾਰ ਦਿਮਾਗ ਨਾਲ ਕਰਾਂਗੇ, ਸ਼ਬਦਾਂ ਨਾਲ ਕਰਾਂਗੇ, ਵਿਦਿਆ ਨਾਲ ਕਰਾਂਗੇ, ਅਸੀਂ ਭਟਕ ਜਾਵਾਂਗੇ। ਤੁਹਾਨੂੰ ਤਾਂ ਸਮੇਂ ਦੀ ਆਤਮਾ ਦੀ ਖੇਡ ਹੈ, ਦਿਲ ਦੀ ਵੀ ਨਹੀਂ। ਦਿਲ ਤਾਂ ਵਾਰ ਵਾਰ ਬਦਲਦਾ ਹੈ। ਹੁਣ ਹੋਰ ਵਿਚਾਰ, ਅਗਲੇ ਪਲ ਹੋਰ ਵਿਚਾਰ, ਫਿਰ ਹੋਰ ਵਿਚਾਰ। ਹੁਣ ਇਹ ਟੀਕਾ ਪੜਿਆ, ਹੁਣ ਮਸਕੀਨ ਜੀ ਦੀ ਟੇਪ ਸੁਣੀ ਕਿ ਉਹ ਇੱਕ ਓਅੰਕਾਰ ਬਾਰੇ ਕੀ ਕਹਿੰਦੇ ਨੇ। ਫਿਰ ਰਜਨੀਸ਼ ਤੇ ਸੁਣੀਏ ਕਿ ਉਹਨਾਂ ਨੇ ਜੋ ਕਿਹਾ ਸਤਨਾਮ ਵਾਹਿਗੁਰੂ ਇੱਕ ਓਅੰਕਾਰ, ਉਹਦਾ ਅੰਦਰ ਕੀ ਵਿਚਾਰ ਹੈ? ਸੰਗਤ ਜੀ, ਇਹ ਤਾਂ ਸਾਡੇ ਸੰਸਾਰੀ ਵਿਚਾਰ ਹਨ, ਅਸੀਂ ਵਿਚਾਰ ਬਾਣੀ ਬਾਰੇ ਨਹੀਂ ਦੇ ਸਕਦੇ। ਬਾਣੀ ਹੋਇਆ ਜਾ ਸਕਦਾ ਹੈ, ਪਹਿਲਾਂ ਇਹਨੇ ਕੋਈ ਵਿਚਾਰ ਨਹੀਂ ਲੈ। ਭਾਈ ਲੈਣਾ ਗੁਰੂ ਨਾਨਕ ਹੋ ਗਏ, ਗੁਰੂ ਨਾਨਕ ਹੋ ਗਿਆ ਭਾਈ ਲੈਣਾ, ਕੁੜਮ ਕੁੜਮ ਨਾ ਰਿਹਾ, ਤੀਸਰਾ ਨਾਨਕ ਬਣਿਆ, ਜਵਾਈ ਦਮਾਦ ਦਮਾਦ ਨਾ ਰਿਹਾ, ਚੌਥਾ ਨਾਨਕ ਬਣਿਆ। ਇਹ ਕੀ ਖੇਡ ਸੀ ਸੰਗਤ ਜੀ? ਪਾ ਦੋਏ ਭਰਮ ਭੁੱਲੀ ਪਰ ਜੋਬਨ ਪਛਤਾਣੀ, ਜਲ ਥਲ ਨੀਰ ਭਰੇ ਬਸ ਤੈ ਰੰਗ ਮਾਣੀ। ਮੈਂ ਭੁੱਲ ਗਈ ਪਾ ਦੋ ਦੇ, ਕਿਉਂਕਿ ਤੁਸੀਂ ਜਦੋਂ ਗਰਮੀ ਜਾਂਦੀ ਹੈ ਤੇ ਗਰਮੀ ਤੋਂ ਬਾਅਦ ਫਿਰ ਬਰਸਾਤਾਂ ਸ਼ੁਰੂ ਹੁੰਦੀਆਂ। ਬਰਸਾਤਾਂ ਜਦੋਂ ਪਹਿਲੀ ਵਾਰੀ ਵਾਰੀ ਧਰਤੀ ਤੇ ਪੈਂਦੀਆਂ ਤਾਂ ਬੜਾ ਹੁੰਮਸ ਹੋ ਸਰ, ਉਹ ਮੌਸਮ ਬਰਦਾਸ਼ਤ ਨਹੀਂ ਹੁੰਦਾ। ਇੱਥੇ ਤਾਂ ਸੰਗਤ ਜੀ ਕੁਝ ਹੋਰ ਮੌਸਮ ਹੈ, ਸਿਸਟਮ ਅਲੱਗ ਹੈ, ਇੱਥੇ ਦੇ ਸੁੱਖ ਅਲੱਗ ਨੇ। ਲੇਕਿਨ ਜਿਸ ਥਾਂ ਤੇ ਇਹ ਬਾਣੀ ਉਚਾਰੀ ਗਈ, ਬਾਣੀ ਜਿਹੜੀ ਹੈ ਇਹ ਚਾਰ ਕਾਲ ਵਿੱਚ ਸੱਤ ਹੈ, ਇਹਦਾ ਸੰਬੰਧ ਆਤਮਾ ਦੇ ਨਾਲ ਹੈ। ਪਰ ਵਿੱਚ ਇਹਦੇ ਵਿੱਚ ਜੋ ਸੰਸਾਰੀ ਪ੍ਰਮਾਣ ਦਿੱਤੇ ਨੇ, ਅਸੀਂ ਉਹਨਾਂ ਦੁਆਰਾ ਥੋੜ੍ਹਾ ਜਿਹਾ ਇਹਨਾਂ ਦਾ ਤੁਲਾਤਮਕ ਅਧਿਐਨ ਕਰ ਸਕਦੇ ਹਾਂ। ਸੱਜਣਾ, ਸੰਸਾਰ ਵਿੱਚ ਪੈ ਕੇ ਤੂੰ ਕਿਰਤਾਰ ਨੂੰ ਨਾ ਭੁੱਲ ਜਾ, ਆਪਣੀ ਹੋਣ ਦੀ ਯਾਦ ਰੱਖ। ਜਿਸ ਜਨਨਿਧ ਕਾਰਨ ਤੁਮ ਜਗ ਆਏ, ਜਿਸ ਖੁਰਾਕ ਲਈ, ਜਿਸ ਸਮੁੰਦਰ ਲਈ, ਜਿਸ ਬਖਸ਼ ਲਈ ਤੁਸੀਂ ਸੰਸਾਰ ਤੇ ਆਏ ਹੋ, ਜਿਸ ਜਨਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰਪਾਹੀ ਜੀਓ। ਉੱਥੇ ਗੁਰੂ ਪਾਸ ਹੈ, ਛੋਟੋ ਵੇਸ ਜੋ ਅਸੀਂ ਕਰਮ ਕਾਂਡ ਕਰਦੇ ਹਾਂ, ਪੇਕ ਚਤੁਰਾਈ ਅਸੀਂ ਜੇ ਦੁਬਿਧਾ ਵਿੱਚ ਪੈ ਰਹਿੰਦੇ ਹਾਂ, ਦੁਬਿਧਾ ਇਹ ਫਲ ਨਾਹੀ ਜੀਓ। ਇਹ ਗੱਲ ਤਾਂ ਗੁਰੂ ਅਰਜਨ ਦੇਵ ਜੀ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ। ਪਾ ਦੋ ਭਰਮ ਭੁੱਲੀ ਪਰ ਜੋਗਨ ਪਛਤਾਣੀ, ਜਲ ਥਲ ਨੀਰ ਭਰੇ ਬਰਸ ਉੱਤੇ ਰੰਗ ਮਾਣੀ। ਰੰਗ ਮਾਣਨਾ ਸੀ, ਹਰ ਪਾਸੇ ਜਲ ਥਲ ਹੋ ਗਿਆ, ਪਾਣੀ ਹੀ ਪਾਣੀ ਹੈ। ਇਸ ਰੁੱਤ ਵਿੱਚ ਸਭ ਸ਼ੁਰੂ ਹੋਈ, ਗਰਮੀ ਖਤਮ ਹੋਈ, ਜੀਵ ਰੂਪੀ ਇਸਤਰੀ ਨੇ ਆਨੰਦ ਮਾਣਨਾ ਸੀ, ਪਤੀ ਪਿਆਰ ਨਾਲ ਮਿਲ ਸਕਿਆ, ਪਤੀ ਪਾਸ ਹੈ ਨੂੰ, ਸਾਨੂੰ ਸੰਸਾਰ ਦੇ ਸੁੱਖ ਤਾਂ ਮਿਲੇ ਸੰਗਤ ਜੀਓ, ਅਸੀਂ ਉਹਨਾਂ ਨੂੰ ਪਰਮਾਤਮਾ ਪਾਸ ਨਾਲ ਸਾਨੂੰ ਲਿਜਾ ਸਕੇ ਉਸ, ਅਸੀਂ ਪਰਮਾਤਮਾ ਤੋਂ ਟੁੱਟਦੇ ਚਲੇ ਗਏ। ਜਲ ਥਰ ਨੀਰ ਭਰੇ ਬਰਤ ਰੁੱਤੇ ਰੰਗ ਮਾਣੀ, ਬਰਸੈ ਫੁਹਾਰ ਪੈ ਰਹੀ ਹੈ, ਨਿਸਕਾਲੀ ਕਾਲੀ ਬੁਲੀ ਰਾਤ ਹੈ, ਦਾਦਰ ਮੋਰ ਲਵੰਤੇ, ਬਰਸਾਤ ਹੋ ਰਹੀ ਹੈ, ਰਾਤ ਕਾਲੀ ਹੈ। ਦਾਦਰ, ਡੱਡੂ, ਮੋਰ ਲਵੰਤੇ ਬੋਲਦੇ ਹਨ, ਆਪਣੀ ਆਪਣੀ ਬੋਲੀ ਬੋਲ ਰਹੇ ਹਨ। ਪ੍ਰਿਓ ਪ੍ਰਿਓ ਚੜ੍ਹੈ ਪਪੀਆ, ਸਵਾਤੀ ਬੁੱਲ ਲਈ ਆਪਣੀ ਪੁਕਾਰ ਕਰ ਰਿਹਾ ਹੈ, ਪ੍ਰਿਓ ਪ੍ਰਿਓ ਦਾ ਬੋਲ ਬੋਲ ਰਿਹਾ ਹੈ। ਪ੍ਰਿਓ ਪ੍ਰਿਓ ਚਵੈ ਬਬੀਆ ਬੋਲੈ ਭਯੰਗੂ ਫਰੈਂਡ ਸੰਤੇ। ਇਸ ਸੰਸਾਰ ਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਾ ਤ੍ਰਿਸ਼ਨਾ ਵਿੱਚੋਂ ਨਿਕਲ ਕੇ ਸੰਸਾਰ ਨੂੰ ਦੱਸਦੇ ਹਨ, ਸਾਨੂੰ ਦੱਸ ਰਹੇ ਹਨ। ਇਨਸਾਨ ਨੂੰ ਕੀ ਦੱਸਦਾ ਹੈ? ਇਹ ਦੁੱਖ ਤਾਂ ਆਤਮਾ ਦੀ ਗੱਲ ਹੈ, ਅਤੇ ਆਤਮਾ ਦੀ ਗੱਲ ਮਨ ਵੀ ਨਹੀਂ ਟਿਕਦਾ, ਆਤਮਾ ਤੱਕ ਪਹੁੰਚਣ ਦਾ ਸੰਗਤ ਜੀ ਬੜੀ ਦੂਰ ਦੀ ਗੱਲ ਹੈ। ਸਾਡਾ ਤਾਂ ਮਨ ਵਸ ਵਿੱਚ ਨਹੀਂ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਮੈਂ ਕਈ ਵਾਰ ਤੁਹਾਡੇ ਨਾਲ ਇਸ ਵਿਚਾਰ ਵੀ ਸਾਂਝੀ ਕੀਤੀ ਹੈ, ਅਕਸਰ ਅਸੀਂ ਜੀਵਨ ਦੇ ਤਿੰਨ ਤਲਾਂ ਤੇ ਜੀਵਨ ਜੀਉਂਦੇ ਹਾਂ। ਸੋਚੋ ਤਕਰੀਬਨ ਤਕਰੀਬਨ 98% ਇਨਸਾਨ ਜਿਹੜੇ ਨੇ ਸਰੀਰ ਦੇ ਤਲ ਤੇ ਜੀਉਂਦੇ ਨੇ, ਅਸੀਂ ਸਾਰੇ ਕੋਈ ਸ਼ਾਮਿਲ ਹਾਂ, ਅਸੀਂ ਭਾਰਤ ਤੋਂ ਅਲੱਗ ਨਾ, ਸਰੀਰ ਦੇ ਤਲ ਤੇ ਹਰ